ਸਿੰਘ, ਡਾਇਰੈਕਟਰ ਮੰਗਲ ਸੈਮਸਨ, ਯੂਟਿਊਬ ਚੈਨਲ ਅੱਜ ਪਹੁੰਚਿਆ ਪਰਥ ਦੇ ਉਹ ਪਹਿਲਾ ਪੱਬ ਜਿਹਦਾ ਨਾਮ ਹੈ ਜੱਗਾ ਡਾਕੂ। ਜੱਗਾ ਡਾਕੂ ਗੈਸਟਰੋ ਪੱਬ ਜਿਹਦੇ ਵਿੱਚ ਆਣ ਕੇ ਅੱਜ ਮੈਂ ਦੇਖਾਂਗਾ ਕਿ ਇਹਨਾਂ ਨੇ ਕਿਹੜੀਆਂ ਕਿਹੜੀਆਂ ਚੀਜ਼ਾਂ ਖਾਣ ਵਾਲੀਆਂ ਤਿਆਰ ਕੀਤੀਆਂ ਨੇ, ਉਹਨਾਂ ਦਾ ਸਵਾਦ ਕਿੱਦਾਂ ਦਾ, ਡਰਿੰਕ ਕਿਸ ਤਰ੍ਹਾਂ ਦੀ ਹੈ, ਸਾਰਿਆਂ ਨੂੰ ਚੈੱਕ ਕਰਾਂਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਜੱਗਾ ਡਾਕੂ ਬਾਰੇ ਦੱਸ ਦੇਵਾਂ ਕਿ ਜੇ ਪੰਜਾਬੀ ਦੇ ਇਤਿਹਾਸ ਵਿੱਚ ਦੇਖਿਆ ਜਾਵੇ ਤਾਂ ਜੱਗੇ ਡਾਕੂ ਦਾ ਨਾਂ ਬਹੁਤ ਮਸ਼ਹੂਰ ਹੈ। ਹਰ ਉਹ ਪੰਜਾਬੀ ਜੱਗੇ ਨੂੰ ਜਾਣਦਾ ਹੈ ਜਿਹਨੂੰ ਪੰਜਾਬੀ ਇਤਿਹਾਸ ਦਾ ਪਤਾ ਹੈ। ਜੱਗਾ ਡਾਕੂ ਜਿਸ ਦਾ ਜਨਮ ਪਾਕਿਸਤਾਨ ਦੇ ਮਸੂਰ ਜ਼ਿਲ੍ਹੇ ਵਿੱਚ ਹੋਇਆ ਔਰ 6 ਪਹਿਲਾਂ ਇਸ ਤੋਂ ਇਹਦੇ ਮਾਂ ਬਾਪ ਦੇ ਘਰ ਬੱਚੇ ਹੋਏ ਜਿਹੜੇ ਬੱਚੇ ਨੇ, ਪਰ ਜਦੋਂ 7ਵਾਂ ਜੱਗਾ ਡਾਕੂ ਦਾ ਜਨਮ ਹੋਇਆ ਤਾਂ ਉਸ ਵੇਲੇ ਕਿਸੇ ਸਿਆਣੇ ਨੇ ਇਹਨਾਂ ਨੂੰ ਕਿਹਾ, ਜੋ ਉਸ ਵੇਲੇ ਦਾ ਮਿਥਿਹਾਸ ਸੀ, ਕਿ ਕੋਈ ਅਜਿਹਾ ਥਾਂ ਤਬਦੀਲ ਕਰੋ ਜਿੱਥੇ ਵੀ ਜ਼ਿੰਦਗੀ ਬਚ ਸਕੇ। ਜਿਸ ਵੀ ਸਿਆਣੇ ਨੂੰ ਪੁੱਛਿਆ ਉਹਨੇ ਕਾਲੇ ਰੰਗ ਦੇ ਬੱਕਰੇ ਦੀ ਬਲੀ ਦੇਣ ਲਈ ਕਿਹਾ ਅਤੇ ਉਸ ਤੋਂ ਬਾਅਦ ਜੱਗਾ ਡਾਕੂ ਹੌਲੀ ਹੌਲੀ ਜਵਾਨ ਹੋਇਆ ਔਰ ਜਵਾਨ ਹੋਣ ਦੇ ਨਾਲ ਨਾਲ ਜਦੋਂ ਇਹਨੇ ਦੇਖਿਆ ਕਿ ਸਮਾਜ ਦੇ ਵਿੱਚ ਬਹੁਤ ਕੁਰੀਤੀਆਂ ਨੇ, ਬਹੁਤ ਜ਼ਿਆਦਾ ਬੇਅਨਿਆਈ ਹੋ ਰਹੀ ਹੈ, ਅਤੇ ਉਹਨਾਂ ਦੇ ਖਿਲਾਫ ਇਹਨਾਂ ਨੇ ਜੱਗੇ ਡਾਕੂ ਨੇ ਲੜਨਾ ਚਾਲੂ ਕੀਤਾ ਔਰ ਇਸੇ ਤਰ੍ਹਾਂ ਹੀ ਕਾਫੀ ਲੰਬੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਬਾਅਦ ਵਿੱਚ ਜਦੋਂ ਲੜਦਿਆਂ ਲੜਦਿਆਂ ਇਸ ਦੀ ਮੌਤ ਹੋ ਗਈ ਤਾਂ ਇਹਦੇ ਨਾਂ 'ਤੇ ਗੀਤ ਬਣ ਗਏ, ਜੱਗਾ ਮਾਰਿਆ ਬੋਰ ਦੀ ਸਾਵੇਂ ਅਤੇ ਨੌ ਮਲ ਰੇਤ 'ਤੇ ਚੜੀ। ਉਹਦੀ ਮਾਂ ਕਹਿੰਦੀ, ਜੱਗਿਆ ਜੇ ਮੈਂ ਜਾਣਦੀ ਜੱਗੇ ਨੇ ਮਰ ਜਾਣਾ ਅਤੇ ਇੱਕ ਤਾਂ ਮੈਂ 2 ਜੰਮਦੀ। ਉਸ ਮਸ਼ਹੂਰ ਵਿਅਕਤੀ ਦੇ ਨਾਂ ਦੇ ਉੱਪਰ ਪਰਥ ਦੇ ਵਿੱਚ ਪਹਿਲਾ ਪੱਬ ਖੋਲ੍ਹਿਆ ਗਿਆ ਹੈ, ਗੈਸਟਰੋ, ਇੰਡੀਅਨ ਗੈਸਟਰੋ ਪੱਬ ਜੱਗਾ ਡਾਕੂ। ਆਓ ਅਸੀਂ ਦੇਖਦੇ ਹਾਂ ਕਿ ਇਸ ਪੱਬ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਸਾਨੂੰ ਖਾਣ ਲਈ ਔਰ ਪੀਣ ਦੇ ਲਈ ਮਿਲਣਗੀਆਂ, ਔਰ ਚੈੱਕ ਕਰਕੇ ਦੇਖੀਏ। ਅਤੇ ਜਿਹੜੀ ਮੇਰੇ ਹੱਥ ਵਿੱਚ ਗਲਾਸ ਹੈ ਇਹਦਾ ਡਰਿੰਕ ਦਾ ਨਾਮ ਹੈ ਸਪਾਈਸੀ ਮਾਰਗਰੀਟਾ ਔਰ ਇਹਦੇ ਵਿੱਚ ਜੋ ਜੋ ਸਮਾਨ ਪਾਇਆ ਗਿਆ, ਚੀਲੀ ਇਨਫਿਊਜ਼ਡ ਟਕੀਲਾ, ਅਗੇਵ ਸਿਰਪ ਹੈ, ਟ੍ਰਿਪਲ ਸੈਕ ਲਾਈਮ ਜੂਸ ਹੈ ਅਤੇ ਪੈਪਰੀਕਾ ਸਾਲਟ ਰਮ ਹੈ, ਰਿਮ ਹੈ। ਅਤੇ ਇਹਦੀ ਹੁਣ ਮੈਂ ਸਵਾਦ ਚੈੱਕ ਕਰਕੇ ਦੇਖਦਾ ਕਿ ਦੇਖਣ ਨੂੰ ਤਾਂ ਬਹੁਤ ਵਧੀਆ ਲੱਗ ਰਹੀ ਹੈ, ਹੁਣ ਤਾਂ ਮੈਂ ਟੇਸਟ ਕਰਕੇ ਦੇਖੂੰਗਾ ਕਿ ਸਵਾਦ ਕਿਸ ਤਰ੍ਹਾਂ ਦਾ ਹੈ। ਬਹੁਤ ਅੱਛਾ ਔਰ ਸਪਾਈਸੀ ਸਵਾਦ ਹੈ। ਬਾਹਰਲੀ ਸਾਈਡ 'ਤੇ ਕਿਉਂਕਿ ਟਕੀਲਾ ਹੈ ਨਾ ਇਹਦੇ ਵਿੱਚ ਨਾਲ, ਅਤੇ ਬਾਹਰਲੀ ਸਾਈਡ ਦੇ ਉੱਪਰ ਮਿਰਚ ਔਰ ਨਮਕ ਲਗਾਇਆ ਹੋਇਆ, ਜਦੋਂ ਉਹ ਮਿਕਸ ਹੋ ਕੇ ਲਿਕੁਇਡ ਅਤੇ ਸਾਲਟ ਦੇ ਨਾਲ ਆਉਂਦੀ ਹੈ ਅਤੇ ਇਹਦਾ ਟੇਸਟ ਹੀ ਚੇਂਜ ਹੋ ਜਾਂਦਾ। ਪੀਣ ਤੋਂ ਪਹਿਲਾਂ ਇਹਦਾ ਸਵਾਦ ਜਿਹੜਾ ਮੂੰਹ ਦੇ ਵਿੱਚ ਰਸ ਪੈਦਾ ਹੋ ਗਿਆ, ਇਹ ਕਿਸ ਤਰ੍ਹਾਂ ਦਾ ਹੋਏਗਾ, ਫਿਰ ਇਹਨੂੰ ਪੀਤਾ ਅਤੇ ਜਦੋਂ ਗੁੱਲਾਂ ਨਾਲੋਂ ਵਟਾ ਕੇ ਪਿੱਛੇ ਕੀਤਾ ਅਤੇ ਕਿਆ ਵਾ, ਬਹੁਤ ਹੀ ਅੱਛਾ ਟੇਸਟ। ਇਹਨੂੰ ਇੱਕ ਵਾਰੀ ਚੈੱਕ ਕਰਕੇ ਜਿਹੜਾ ਵੀ ਦੇਖੇਗਾ ਉਹ ਵਾਰ ਵਾਰ ਚੱਗਾ ਡਾਕੂ ਨੂੰ ਯਾਦ ਕਰੇਗਾ।
ਇਹ ਹੈ ਜੱਗੇ ਦਾ ਕੁੜੀ ਬਹੁਤ ਕਾ ਮਾਸੀ। ਇਸ ਦੇ ਵਿੱਚ ਲੇਵਟ ਬਹੁਤ ਹੈ, ਡਰਾਈਵਰ ਬਹੁਤ ਦੇ ਵਿੱਚ, ਅਤੇ ਇਸ ਨੂੰ ਮੈਂ ਪੀ ਕੇ ਦੇਖਦਾ ਵੀ ਦੇਖਣ ਨੂੰ ਸਰਾਈ ਟਾਈਪ ਗਲਾਸੀ ਆ। ਇਹਦੇ ਉੱਪਰ ਰੱਖੇ ਹੋਏ ਨਾਲ ਬਹੁਤ ਦੇਖਣ ਨੂੰ ਬਹੁਤ ਵਧੀਆ ਲੱਗ ਰਹੀ ਹੈ, ਅਤੇ ਹੁਣ ਪੀਣ ਤੋਂ ਬਾਅਦ ਪਤਾ ਲੱਗੇਗਾ ਸਵਾਦ ਕਿਸ ਤਰ੍ਹਾਂ ਦਾ ਇਹਦਾ। ਪਹਿਲੀ ਦਾ ਸਵਾਦ ਵਧੀਆ ਸੀ, ਇਹ ਇਸਨੂੰ ਵੀ ਕਾਟ ਕਰਕੇ ਪਾਸੇ ਕਰਦੀ ਹੈ, ਇਸਦਾ ਟੇਸਟ ਵੀ ਬਹੁਤ ਵਧੀਆ। ਜਿਹੜਾ ਇਸਨੂੰ ਪੀਏਗਾ ਉਹ ਵਾਰ ਵਾਰ ਕੋਸ਼ਿਸ਼ ਕਰੇਗਾ ਕਿ ਮੈਂ ਜੱਗੇ ਦਾ ਕਿਤੇ ਜਾਵਾਂ ਅਤੇ ਮੰਗਵਾ ਕੇ ਉਹਨਾਂ ਕੋਲੋਂ ਬਹੁਤ ਕਾ ਮਾਲਟੀ ਨਹੀਂ ਪੀ। ਜੋ ਇਹਦਾ ਟੇਸਟ ਹੈ ਉਹਨੂੰ ਲੇਡੀਜ਼ ਵੀ ਪੀ ਸਕਦੀ ਹੈ, ਜ਼ਿਆਦਾ ਕੜੱਤਣ ਨਹੀਂ, ਉਹਦਾ ਸਵਾਦ ਮਿੱਠਾ ਹੁੰਦਾ ਅਤੇ ਬਹੁਤ ਅੱਛਾ ਲੱਗਦਾ। ਇਸ ਕਰਕੇ ਇਸ ਨੂੰ ਜ਼ਰੂਰ ਟੇਸਟ ਕਰਨਾ ਚਾਹੀਦਾ, ਬਹੁਤ ਵਧੀਆ ਲੱਗ ਰਹੀ ਹੈ ਹਿਮਾਚਲ ਨੂੰ ਬਹੁਤ। ਇਹ ਜਿਹੜੇ ਮੇਰੇ ਹੱਥ ਵਿੱਚ ਹੈ ਡਰਿੰਕ, ਇਹ ਪਰਪਲ ਜਿੰਮ ਮਾਰਟੀਨੀ ਹੈ, ਇਹਦੇ ਵਿੱਚ ਪਰਪਲ ਜਿੰਮ ਹੈ, ਡਰਾਈ ਵਰਮੋਥ ਹੈ ਅਤੇ ਲਾਈਮ ਜੂਸ। ਹੁਣ ਮੈਂ ਇਸਦਾ ਟੇਸਟ ਦੇਖਾਂਗਾ, ਪਰਪਲ ਰੰਗ ਬਹੁਤ ਵਧੀਆ ਲੱਗ ਰਿਹਾ, ਇਹਦਾ ਸਵਾਦ ਕਿੱਦਾਂ ਦਾ ਅਤੇ ਇਹਦਾ ਸਕੂਨ ਕਿੰਨਾ ਹੈ, ਇਹ ਪੀ ਕੇ ਪਤਾ ਲੱਗੇਗਾ। ਟੇਸਟ ਆਪੋ ਆਪਣਾ, ਅਤੇ ਜੇ ਮੇਰਾ ਟੇਸਟ ਦੇਖਿਆ ਜਾਵੇ ਤਾਂ ਇਸ ਤੋਂ ਪਹਿਲੀ ਦਾ ਟੇਸਟ ਮੈਨੂੰ ਜ਼ਿਆਦਾ ਵਧੀਆ ਲੱਗਿਆ, ਪਰ ਕਿਸੇ ਨੂੰ ਇਹ ਟੇਸਟ ਜ਼ਿਆਦਾ ਪਸੰਦ ਆ ਸਕਦਾ। ਪਰਪਲ ਜਿੱਦਾਂ ਰੰਗਾਂ ਦੀ ਪਸੰਦ ਹੁੰਦੀ ਹੈ, ਕਿਸੇ ਨੂੰ ਗੁਲਾਬੀ ਪਸੰਦ ਹੈ, ਕਿਸੇ ਨੂੰ ਔਰ ਵੀ ਪਸੰਦ ਹੈ, ਅਤੇ ਕਿਸੇ ਨੂੰ ਪਰਪਲ ਪਸੰਦ ਹੈ, ਅਤੇ ਦੇਖਣ ਨੂੰ ਇਹ ਬਹੁਤ ਵਧੀਆ ਹੈ, ਪਰ ਟੇਸਟ ਮੇਰੇ ਟੇਸਟ ਦੇ ਮੁਤਾਬਕ ਇਹ ਉਹਨਾਂ ਮਨ ਨੂੰ ਸਕੂਨ ਨਹੀਂ ਦਿੱਤਾ ਜਿਵੇਂ ਸਹੀ ਕੜਕ ਚਾਹੀਦੀ ਹੈ ਨਾ। ਹਾਂ, ਜਿਹੜੀ ਡਰਿੰਕ ਮੇਰੇ ਹੱਥ ਵਿੱਚ ਹੈ ਇਹ ਸਿੰਪਿੰਗ ਹੈ, ਔਰ ਇਸਦਾ ਵੀ ਮੈਂ ਸਵਾਦ ਚੈੱਕ ਕਰਾਂਗਾ ਕਿ ਕਿਸ ਤਰ੍ਹਾਂ ਦਾ। ਜਿਹੜੇ ਸ਼ੈਂਪਿੰਗ ਦੇ ਸ਼ੌਕੀਨ ਨੇ ਇਹ ਸਰਾਈ ਦੇ ਵਿੱਚ ਮੈਨੂੰ ਲੱਗ ਰਿਹਾ ਕਿ ਦੇਖਣ ਨੂੰ ਬਹੁਤ ਵਧੀਆ ਲੱਗ ਰਹੀ ਹੈ, ਅਤੇ ਇਹਦਾ ਟੇਸਟ ਕਿਸ ਤਰ੍ਹਾਂ ਦਾ ਉਹ ਵੀ ਪੀ ਕੇ ਦੱਸੇਗਾ, ਕਿ ਜਿਹੜਾ ਖਾਏਗਾ ਉਹਨੂੰ ਸਵਾਦ ਦਾ ਪਤਾ ਲੱਗਣਾ, ਜਿਹੜਾ ਪੀਏਗਾ ਉਹਨੂੰ ਸਵਾਦ ਦਾ ਪਤਾ ਲੱਗਣਾ। ਅਤੇ ਸ਼ੈਂਪਿੰਗ ਇਹਦਾ ਟੇਸਟ ਜਿਸ ਤਰ੍ਹਾਂ ਵਾਈਨ ਦਾ ਟੇਸਟ ਹੁੰਦਾ ਉਸ ਤਰ੍ਹਾਂ ਦਾ ਇਹਦਾ ਟੇਸਟ ਹੈ ਸ਼ੈਂਪਿੰਗ ਦਾ। ਠੀਕ ਹੈ, ਕਾਫੀ ਤਿੱਖੀ ਹੈ, ਸ਼ਾਰਪ ਹੈ, ਵਧੀਆ ਲੱਗ ਰਹੀ ਹੈ। ਅਤੇ ਜੱਗੇ ਡਾਕੂ ਨੇ ਦੁਨੀਆ ਭਰ ਦੀ ਵਾਈਨਸ, ਸ਼ੈਂਪੇਨ, ਵੋਡਕਾ, ਬੀਅਰਸ ਹਰ ਚੀਜ਼ ਰੱਖੀ ਹੋਈ ਹੈ ਆਪਣੇ ਇਸ ਪੱਬ ਦੇ ਵਿੱਚ। ਜਿਹੜੀ ਮੇਰੇ ਹੱਥ ਵਿੱਚ ਡਰਿੰਕ ਹੈ ਇਹ ਐਪਰੋਜ ਸਪੀਡ ਹੈ,
ਇਹਦੇ ਵਿੱਚ ਐਪਰੋਲ ਪ੍ਰੋਸੀਕੋ ਸੋਡਾ ਅਤੇ ਔਰੇਂਜ ਪਾਇਆ ਹੋਇਆ। ਇਹਦੀ ਡਰਿੰਕ ਦੇਖਣ ਨੂੰ ਬਹੁਤ ਅੱਛੀ ਹੈ। ਔਰੇਂਜ ਇਹਦੇ ਵਿੱਚ ਆਈਸ ਵੀ ਹੈ, ਇਹਨੂੰ ਠੰਡਾ ਕਰਨ ਦੇ ਲਈ ਆਈਸ ਵੀ ਪਾਈ ਹੈ ਅਤੇ ਉਸਦੇ ਸਵਾਦ ਨੂੰ ਘੁਮਾ ਕੇ ਪੀ ਕੇ ਮੈਂ ਦੇਖਦਾ ਵੀ ਦੇਖਣ ਨੂੰ ਸਾਈਡਾਂ ਤੋਂ ਵੀ ਕਿਸ ਤਰ੍ਹਾਂ ਲੱਗ ਰਹੀ ਹੈ। ਔਰੇਂਜ ਦਾ ਕਾਫੀ ਵੱਡਾ ਪੀਸ ਪਾਇਆ ਹੋਇਆ, ਦਿਲ ਕਰਦਾ ਇਹਨੂੰ ਮੈਂ ਦੇਖੀ ਜਾਵਾਂ ਪੀਵਾਂ ਨਾ। ਬਹੁਤ ਸੁੰਦਰ ਲੱਗ ਰਹੀ ਹੈ, ਹੱਥ 'ਚ ਫੜਿਆ ਹੋਇਆ ਗਲਾਸ ਹੀ ਮਨ ਨੂੰ ਸਕੂਨ ਦਿੰਦਾ। ਹੁਣ ਮੈਂ ਸਵਾਦ ਦੇਖਦਾ ਇਸਦਾ, ਠੀਕ ਹੈ ਟੇਸਟ ਇਸਦਾ, ਇੰਨੀ ਤੇਜ਼ ਨਹੀਂ, ਤਿੱਖੀ ਨਹੀਂ, ਸਪਾਈਸੀ ਨਹੀਂ ਅਤੇ ਮਨ ਨੂੰ ਸਕੂਨ ਦਿੰਦੀ ਹੈ। ਇੱਕ ਮੈਂ ਇਹਦਾ ਹੋਰ ਭਾਵ ਜਿਹੜੀ ਮੇਰੇ ਹੱਥ ਵਿੱਚ ਇਸ ਵੇਲੇ ਗਲਾਸ ਹੈ ਅਤੇ ਲੈਮਨ ਲਾਈਮ ਬਿਟਰ ਹੈ, ਇਹਦੇ ਦੋ ਕਲਰ ਨੇ, ਉੱਪਰ ਔਰੇਂਜ ਕਲਰ ਹੈ ਅਤੇ ਥੱਲੇ ਬਿਲਕੁਲ ਵਾਈਟ ਵੀ ਹੈ, ਪਾਣੀ ਵਾਂਗੂ ਸਾਫ ਹੈ। ਇਸਨੂੰ ਮੈਂ ਪੀ ਕੇ ਦੇਖਦਾ, ਇਹ ਕਾਫੀ ਟੇਸਟੀ ਦਾ ਮਿੱਠਾ ਪਾਣਾ ਇਹਦੇ ਵਿੱਚ ਅਤੇ ਇਹਦੀ ਸਵਾਦ ਹੈ। ਮੈਨੂੰ ਲੱਗ ਰਿਹਾ ਕਿ ਵੈਜੀਟੇਰੀਅਨ ਵਾਸਤੇ ਬਹੁਤ ਅੱਛਾ ਡਰਿੰਕ ਰਹੇਗਾ, ਔਰ ਜਿਹੜਾ ਵੀ ਇੱਥੇ ਕੋਈ ਵੈਜ ਚੀਜ਼ ਖਾਣੀ ਚਾਹੁੰਦਾ ਅਤੇ ਨਾਲ ਇਸੇ ਤਰ੍ਹਾਂ ਦਾ ਡਰਿੰਕ ਲੈਣਾ ਚਾਹੁੰਦਾ ਅਤੇ ਉਹਦੇ ਵਾਸਤੇ ਇਹ ਡਰਿੰਕ ਬਹੁਤ ਅੱਛਾ ਹੈ। ਇਹ ਇੰਡੀਅਨ ਸੋਇਆ ਚਾਹ, ਇਸਦਾ ਟੇਸਟ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ। ਮੈਂ ਆਮ ਤੌਰ 'ਤੇ ਸੋਇਆ ਚਾਹ ਬਹੁਤ ਘੱਟ ਪੀਂਦਾ, ਪਰ ਇਸਦੇ ਸਵਾਦ ਤੋਂ ਦਿਲ ਕਰਦਾ ਇਹਨੂੰ ਮੈਂ ਹੋਰ ਖਾਓ। ਬਹੁਤ ਸਵਾਦ ਹੈ, ਅੱਛਾ ਲੱਗ ਰਿਹਾ ਅਤੇ ਇਸ ਤਰ੍ਹਾਂ ਚਾਹ ਇਹਨਾਂ ਦੇ ਬਣਾਉਣ ਦਾ ਤਰੀਕਾ ਵੀ ਔਰ ਪ੍ਰੈਜੈਂਟੇਸ਼ਨ ਕਰਨ ਦਾ ਵੀ ਇਹਨਾਂ ਦਾ ਤਰੀਕਾ, ਪੇਸ਼ਕਾਰੀ ਵੀ ਇਹਨਾਂ ਦੀ ਬਹੁਤ ਜ਼ਬਰਦਸਤ ਹੈ। ਸੋਇਆ ਚਾਹ ਅੱਛਾ ਹੈ। ਹੁਣ ਮੈਂ ਪਹਿਲਾਂ ਇੱਕ ਸੌਸ ਦਾ ਟੇਸਟ ਦੇਖਦਾ ਇਸ ਤਰ੍ਹਾਂ ਦਾ, ਅਤੇ ਹੁਣ ਦੂਸਰੀ ਸੌਸ ਦਾ ਟੇਸਟ ਲਾ ਕੇ ਅਤੇ ਮੈਂ ਦੱਸਦਾ। ਇਸ ਸੌਸ ਦਾ ਨਾਲ ਸਵਾਦ ਜ਼ਿਆਦਾ ਅੱਛਾ ਲੱਗ ਰਿਹਾ, ਇਹ ਪਿੰਕ ਕਲਰ ਦੀ ਬਹੁਤ ਅੱਛੀ ਲੱਗ ਰਹੀ ਹੈ। ਹਾਂ, ਦੋਨਾਂ ਦਾ ਹੀ ਸਵਾਦ ਇੱਕ ਦੂਜੇ ਤੋਂ ਵੱਧ ਬਹੁਤ ਅੱਛਾ ਲੱਗ ਰਿਹਾ, ਦੋਨਾਂ ਹੀ ਵਧੀਆ। ਜੇ ਮੈਂ ਨੰਬਰਿੰਗ ਦੀ ਗੱਲ ਕਰਾਂ ਕਿ ਮੈਨੂੰ ਪੁੱਛਿਆ ਜਾਵੇ ਵੀ ਟੋਟਲ 10 ਨੰਬਰ ਨੇ ਅਤੇ ਤੁਸੀਂ ਇਹਨਾਂ ਦੇ ਸਵਾਦ ਦੀ ਗੱਲ ਕਰੋ, ਅਤੇ ਬੇਸ਼ੱਕ ਮੈਂ ਇਹਨੂੰ ਨਹੀਂ ਖਾਂਦਾ ਪਰ ਫਿਰ ਵੀ 9 ਨੰਬਰ ਮੈਂ ਦੇਣਾ ਇਹਨਾਂ ਨੂੰ ਇਸ ਟੇਸਟ ਦੇ ਵਿੱਚ। ਅਸੀਂ ਪਹਿਲਾਂ ਆਲੂ ਟਿੱਕੀ ਕਾਫੀ ਖਾਧੀ ਹੋਈ ਹੈ ਔਰ ਸ਼ੱਕਰਕੰਦੀ ਦੀ ਟਿੱਕੀ ਵੀ ਖਾਧੀ ਹੈ। ਮੈਂ ਪਹਿਲੀ ਵਾਰੀ ਸ਼ਲਗਮ ਦੀ ਟਿੱਕੀ ਖਾ ਰਿਹਾ,
ਸੌ ਸਲਾਹ ਕੇ ਦੇਖਦੇ ਹਾਂ ਕਿ ਸ਼ਲਗਮ ਦੀ ਟਿੱਕੀ ਜਿਹੜੀ ਹੈ ਇਹਦਾ ਕੀ ਟੇਸਟ ਹੈ। ਮਾਤ ਪਾਉਂਦੀ ਹੈ, ਸ਼ਲਗਮ ਦੀ ਟਿੱਕੀ ਵੀ ਬਹੁਤ ਅੱਛੀ ਹੈ। ਉਹਨੂੰ ਚੈੱਕ ਕਰਕੇ ਦੇਖੋ, ਇਹਦੇ ਨਾਲ ਜਿਹੜੇ ਸੌਸ ਦਿੱਤੇ ਗਏ ਨੇ ਸੌਸਾਂ ਦਾ ਵੀ ਬਹੁਤ ਅੱਛਾ ਸਵਾਦ ਹੈ, ਬਹੁਤ ਅੱਛੀ ਟਿੱਕੀ ਹੈ ਸ਼ਲਗਮ ਦੀ। ਜੇ ਨੰਬਰ ਦੀ ਗੱਲ ਕਰਾਂ ਮੈਂ ਦੇਣ ਦੀ, ਅਤੇ ਮੰਨ ਲਓ ਜੇ ਅਸੀਂ ਟਿੱਕੀ ਆਲੂ ਦੀ ਨੂੰ ਪੰਜ ਦਿੰਦੇ ਹਾਂ ਦਸ ਦੇ ਵਿੱਚੋਂ, ਅਤੇ ਪੰਜ ਨੰਬਰ ਦੇ ਦਿੰਦੇ ਹਾਂ ਸ਼ਕਰਗੰਦੀ ਦੀ ਟਿੱਕੀ ਨੂੰ, ਅਤੇ ਜੇ ਇਹ ਸ਼ਲਗਮ ਦੀ ਟਿੱਕੀ ਦੀ ਗੱਲ ਕਰਾਂ ਤਾਂ ਦਸਾਂ 'ਚ ਮੈਂ ਦਸ ਨੰਬਰ ਦਿੰਦਾ। ਬਹੁਤ ਅੱਛੀ, ਬਹੁਤ ਵਧੀਆ ਸਵਾਦ। ਚੀਜ਼ ਬਰੋਕਲੀ ਹੈ, ਇਸ ਨੂੰ ਖਾ ਕੇ ਦੇਖਦੇ ਹਾਂ ਕਿ ਬਰੋਕਲੀ ਦਾ ਸਵਾਦ ਕਿਸ ਤਰ੍ਹਾਂ ਦਾ ਹੈ। ਦੇਖਣ ਨੂੰ ਬਹੁਤ ਅੱਛੀ ਲੱਗ ਰਹੀ ਹੈ, ਵੈਜੀਟੇਰੀਅਨ ਬਿਲਕੁਲ ਸ਼ਾਕਾਹਾਰੀ ਫੂਡ ਟੇਸਟ ਹੈ। ਥੋੜ੍ਹਾ ਜਿਹਾ ਲੂਣ ਜ਼ਿਆਦਾ ਪਾਇਆ ਲੱਗਦਾ, ਨਮਕ ਜੇ ਥੋੜ੍ਹਾ ਹੋਰ ਘੱਟ ਪਾਉਣਾ ਤਾਂ ਸਵਾਦ ਬਹੁਤ ਵਧੀਆ। ਬੰਨ ਵਿੱਚ ਪੂਰੀ ਤਰ੍ਹਾਂ ਤਿਆਰ ਕੀਤੀ ਗਈ ਹੈ, ਜਿਹਦੇ ਨਾਲ ਲੱਗਦਾ ਵੀ ਇਹ ਹੈਲਦੀ ਹੋ ਗਈ ਹੈ, ਅਤੇ ਹਜ਼ਮ ਹੋਣ ਦੇ ਵਿੱਚ ਵੀ ਮੈਦੇ ਨੂੰ ਬਹੁਤ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਣੀ, ਬਹੁਤ ਅੱਛੀ ਹੈ। ਅਤੇ ਇਹਨੂੰ ਵੀ ਮੈਂ ਦਸ ਦੇ ਵਿੱਚੋਂ ਨੌਂ ਨੰਬਰ ਦਿੰਦਾ। ਇੱਕ ਨੰਬਰ ਮੈਂ ਕੱਟਦਾ ਸੀ ਇਹਦਾ, ਸਿਰਫ ਨਮਕ ਜ਼ਿਆਦਾ ਪਾਇਆ, ਨਹੀਂ ਤਾਂ ਦਸ 'ਚੋਂ ਦਸ ਨੰਬਰ ਲੈ ਲੈਣੇ ਸੀ ਮੇਰੇ ਵੱਸ 'ਚ ਨਹੀਂ, ਨਹੀਂ ਤਾਂ ਮੈਂ 11 ਵੀ ਦੇ ਦਿੰਦਾ ਦਸਾਂ। ਬਹੁਤ ਅੱਛੀ ਹੈ, ਬਹੁਤ ਸਵਾਦ। ਅਤੇ ਜਿਹੜੀ ਆਈਟਮ ਮੈਂ ਚੈੱਕ ਕਰਕੇ ਦੇਖੀਆਂ, ਪਹਿਲਾਂ ਡਰਿੰਕ ਚੈੱਕ ਕੀਤੀਆਂ, ਅਤੇ ਇਸ ਤੋਂ ਬਾਅਦ ਸਟਾਰਟਰ ਚੈੱਕ ਕੀਤੇ ਨੇ। ਇਹ ਜੱਗੀ ਡਾਕੀ ਦੇ ਸਟਾਰਟਰ ਨੇ, ਇਹ ਆਣ ਕੇ ਬੈਠ ਕੇ ਸਭ ਤੋਂ ਪਹਿਲਾਂ ਅਸੀਂ ਮੇਨ ਮੈਨਿਊ ਨੂੰ ਖਾਣ ਤੋਂ ਪਹਿਲਾਂ ਜੋ ਮੰਗਵਾਉਂਦੇ ਹਾਂ ਉਹਨਾਂ ਨੂੰ ਚੈੱਕ ਕਰਕੇ ਦੇਖਿਆ, ਕਾਫੀ ਅੱਛਾ ਸਵਾਦ ਹੈ। ਜੱਗਾ ਡਾਕੀ ਗੈਸਟ ਪੰਪ ਦੇ ਵਿੱਚ ਆਣ ਕੇ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਖਾਣ ਨਾਲ ਮਿਲਣਗੀਆਂ, ਅਤੇ ਬਹੁਤ ਅੱਛਾ ਲੱਗੇਗਾ ਇੱਥੇ ਪਹੁੰਚ ਕੇ। ਪਹਿਲਾਂ ਅਸੀਂ ਜੱਗੇ ਡਾਕੂ ਗੈਸਟ ਪੱਬ ਦੇ ਵਿੱਚ ਡਰਿੰਕ ਚੈੱਕ ਕੀਤੀਆਂ, ਫਿਰ ਸਟਾਰਟਰ ਚੈੱਕ ਕੀਤਾ, ਅਤੇ ਮੇਨ ਮੀਨੂ ਦੇ ਵਿੱਚ ਹੁਣ ਮੈਂ ਚੈੱਕ ਕਰਕੇ ਦੇਖਾਂਗਾ ਵੀ ਟੇਸਟ ਕਿਸ ਤਰ੍ਹਾਂ ਦਾ ਹੈ। ਅਤੇ ਨੌਨ ਵੈੱਜ ਦੇ ਵਿੱਚ ਡੱਕ ਕੌਰਮਾ, ਡੱਕ ਕੌਰਮੇ ਦਾ ਟੇਸਟ ਦੇਖਾਂਗਾ ਮੈਂ ਵੀ ਕਿਸ ਤਰ੍ਹਾਂ ਦਾ, ਔਰ ਤੁਹਾਡੇ ਨਾਲ ਸ਼ੇਅਰ ਕਰਾਂਗਾ। ਦੇਖਣ ਨੂੰ ਬਹੁਤ ਅੱਛਾ ਲੱਗ ਰਿਹਾ, ਉੱਪਰ ਸਲਾਦ ਹੈ, ਗ੍ਰੇਵੀ ਬਹੁਤ ਅੱਛੀ ਹੈ। ਹਾਂ, ਗ੍ਰੇਵੀ ਵੀ ਸਵਾਦ ਹੈ, ਡੱਕ ਵੀ ਨਰਮ ਹੈ। ਨਰਮ ਡੱਕ ਦੇ ਨਾਲ ਇੱਕ ਤਾਂ ਵੀ ਬਹੁਤ ਜਲਦੀ ਖਾਣ ਲਈ ਰੈਡੀ ਹੋ ਜਾਂਦਾ, ਦੂਸਰਾ ਹਜ਼ਮ ਜਲਦੀ ਹੋ ਜਾਂਦਾ,
ਅਤੇ ਬਹੁਤ ਅੱਛਾ ਟੇਸਟ ਹੈ। ਇਹਦੇ ਨਾਲ ਗਾਰਲਿਕ ਨਾਨ ਹੈ ਅਤੇ ਮੈਂ ਹੁਣ ਚਮਚੇ ਦੇ ਨਾਲ ਸਪੂਨ ਲੈ ਕੇ ਇਸਨੂੰ ਬਕਾਇਦਾ ਵਿੱਚ ਸਲਾਦ ਹੈ ਮਟਰ ਨੇ ਇੱਕ ਪਟਾਟੋ ਵੀ ਹੈ ਅਤੇ ਗਾਰਲਿਕ ਨਾਨ ਦਾ ਟੇਸਟ ਮੈਂ ਦੇਖਦਾ ਵੀ ਕਿਸ ਤਰ੍ਹਾਂ ਦਾ ਔਰ ਤੁਹਾਨੂੰ ਦੱਸਦਾ ਖਾਣ ਤੋਂ ਬਾਅਦ ਕਿ ਇਸ ਦਾ ਸਵਾਦ ਕਿਸ ਤਰ੍ਹਾਂ ਦਾ ਲੱਗ ਰਿਹਾ। ਬਹੁਤ ਅੱਛਾ ਸਵਾਦ ਹੈ। ਮੈਂ ਤਾਂ ਜਦ ਵੀ ਪਰਤ ਆਇਆ ਕਰਾਂਗਾ ਸਭ ਤੋਂ ਪਹਿਲਾਂ ਆਉਂਦਿਆਂ ਡੈਕੀ ਘਰ ਰੱਖੇ ਸਿੱਧੇ ਜੱਗੇ ਡਾਕਟਰ 'ਤੇ ਆਣ ਕੇ, ਜੇ ਰਾਤ ਨੂੰ ਆਇਆ ਤਾਂ ਡਿਨਰ ਕਰਾਂਗਾ, ਜੇ ਦਿਨੇ ਆਇਆ ਤਾਂ ਮੈਂ ਲੰਚ ਕਰਾਂਗਾ ਇੱਥੇ ਆਣ ਕੇ। ਕਾਫੀ ਸਵਾਦ ਹੈ ਜੱਗੇ ਡਾਕਟਰ ਗੈਸਟ ਪੱਬ ਦਾ ਅਤੇ ਬਹੁਤ ਅੱਛਾ ਹੈ। ਅਤੇ ਇਹਨੂੰ ਜੇ ਮੈਂ ਨੰਬਰਾਂ ਦੀ ਗੱਲ ਕਰਾਂ ਤਾਂ 10 ਦੇ ਵਿੱਚੋਂ 10 ਨੰਬਰ ਦਿੰਦਾ ਮੈਂ। ਇਹ ਜਿਹੜੀ ਡਿਸ਼ ਇਹਨਾਂ ਨੇ ਮੈਨੂੰ ਪੇਸ਼ ਕੀਤੀ ਹੈ ਬਹੁਤ ਅੱਛਾ ਸਵਾਦ ਹੈ। ਇੱਕ ਵਾਰੀ ਜ਼ਰੂਰ ਟੇਸਟ ਕਰਕੇ ਦੇਖਣਾ ਚਾਹੀਦਾ ਸਾਨੂੰ ਸਾਰਿਆਂ ਨੂੰ, ਬਹੁਤ ਵਧੀਆ ਹੈਗਾ। ਹਾਂ, ਡਿਜ਼ਰਟ ਦੇ ਵਿੱਚ ਜਦੋਂ ਆਪਾਂ ਪਹਿਲਾਂ ਡਰਿੰਕ ਪੀ ਲਿਆ, ਫਿਰ ਉਸ ਤੋਂ ਬਾਅਦ ਸਟਾਰਟਰ ਮੇਨ ਮੀਨੂ ਦੇ ਵਿੱਚ ਖਾਣਾ ਖਾ ਕੇ ਦੇਖਿਆ, ਕਾਫੀ ਸਵਾਦ ਸੀ, ਬਹੁਤ ਅੱਛਾ ਸੀ। ਅਤੇ ਲਾਸਟ ਦੇ ਉੱਪਰ ਡਿਜ਼ਰਟ ਦੇਖਣ ਲੱਗਿਆ ਕਿ ਡਿਜ਼ਰਟ ਦਾ ਕੀ ਸਵਾਦ ਹੈ। ਇਹ ਹੈ ਗੁਲਾਬ ਜਾਮਨ ਨਾਲ ਗ੍ਰੇਵੀ ਹੈ, ਇਸ ਦੇ ਉੱਪਰ ਗ੍ਰੇਵੀ ਪਾ ਕੇ ਵਾਈਟ ਕਲਰ ਦੀ ਆ ਕੇ ਦੇਖਦਾ ਟੇਸਟ ਕਿੱਦਾਂ ਦਾ। ਗੁਲਾਬ ਜਾਮੁਨ ਵੀ ਬਹੁਤ ਸਵਾਦ ਹੈ, ਇਹਦੇ 'ਚ ਮਿੱਠਾ ਇੰਨਾ ਕੁ ਪਾਇਆ ਹੋਇਆ ਕਿ ਜਿਹਨੂੰ ਸ਼ੂਗਰ ਹੈ ਉਹ ਵੀ ਇੱਕ ਅੱਧਾ ਪੀਸ ਖਾ ਸਕਦਾ ਬੜੀ ਆਸਾਨੀ ਦੇ ਨਾਲ। ਬਹੁਤ ਅੱਛਾ ਸਵਾਦ ਹੈ। ਜਿਹਦੀ ਰਬੜੀ ਉੱਪਰ ਪਾਉਂਦੇ ਹਾਂ ਰਬੜੀ ਦਾ ਸਵਾਦ ਹੋਰ ਵੀ ਜ਼ਿਆਦਾ। ਅਤੇ ਹੁਣ ਨਾਲ ਮੈਂ ਟੇਸਟ ਕਰਕੇ ਦੇਖਦਾ ਇਹਨਾਂ ਦੀ ਰਸ ਮਲਾਈ ਫਲੇਵਰ ਬਹੁਤ ਅੱਛਾ ਲੱਗ ਰਿਹਾ, ਦੇਖਣ ਨੂੰ ਬਹੁਤ ਵਧੀਆ। ਦੋ ਵਾਰੀ ਪਾਉਂਦਾ ਮੈਂ, ਹਾਂ ਇਸਦਾ ਟੇਸਟ ਵੀ ਬਹੁਤ ਅੱਛਾ, ਬਹੁਤ ਵਧੀਆ। ਔਰ ਹਰੇਕ ਨੂੰ ਇੱਕ ਵਾਰੀ ਜੱਗਾ ਡਾਕਟਰ ਅਤੇ ਗੈਸਟ ਨੂੰ ਸਭ 'ਤੇ ਆਣ ਕੇ ਟੇਸਟ ਕਰਕੇ ਦੇਖਣਾ ਚਾਹੀਦਾ ਕਿ ਇਸਦਾ ਸਵਾਦ ਕਿਸ ਤਰ੍ਹਾਂ ਦਾ। ਆਨੰਦ ਹੋ ਕੇ ਜਾਓਗੇ ਤੁਸੀਂ ਔਰ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਵੀ ਕਹੋਗੇ ਕਿ ਆਓ ਜੇ ਆਪਾਂ ਪਾਰਟੀ ਕਰਨੀ ਹੈ, ਕਿੱਕੀ ਪਾਰਟੀ ਕਰਨੀ ਹੈ, ਬਰਥਡੇ ਪਾਰਟੀ ਕਰਨੀ ਹੈ, ਅਤੇ ਇੰਨਾ ਖੁੱਲ੍ਹਾ ਥਾਂ ਹੈ ਇਹਨਾਂ ਦੇ ਕੋਲ ਕਿ ਤੁਸੀਂ ਇੱਥੇ ਬੈਠ ਕੇ ਆਪਣੀ ਪਾਰਟੀ ਕਰ ਸਕਦੇ ਹੋ ਔਰ ਆਪਣੇ ਖੁਸ਼ੀ ਦੇ ਪਲਾਂ ਨੂੰ ਯਾਦਗਾਰੀ ਪਲ ਬਣਾ ਸਕਦੇ ਹੋ। ਆਓ ਸਾਰੇ ਆਪਾਂ ਚੱਲੀਏ ਜੱਗੇ ਡਾਕਟਰ ਦੇ ਪੱਬ 'ਤੇ।